ਦੋਸਤੋ ਅੱਜ ਗੱਲ ਕਰਾਂਗੇ ਖੰਘ ਅਤੇ ਜ਼ੁਕਾਮ ਤੋਂ ਰਾਹਤ ਪਾਉਣ ਦੇ ਲਈ ਆਯੁਰਵੇਦ ਦੀ ਬਹੁਤ ਹੀ ਕਾਰਗਰ ਦਵਾਈ ਦੇ ਬਾਰੇ। ਦੋਸਤੋ ਇਸ ਦਵਾਈ ਦਾ ਨਾਮ ਹੈ ਸੀਤੋਪਲਾਦੀ ਚੂਰਨ। ਸੀਤੋਪਲਾਦੀ ਚੂਰਨ ਤੁਸੀਂ ਆਪਣੇ ਕਿਸੇ ਵੀ ਆਯੁਰਵੇਦ ਦੀ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ। ਇਸ ਦੀ ਕਿਵੇਂ ਵਰਤੋਂ ਕਰਨੀ ਹੈ ਇਹਦੇ ਉੱਪਰ ਲਿਖਿਆ ਗਿਆ ਹੁੰਦਾ ਹੈ। ਬੱਚਿਆਂ ਤੋਂ ਲੈ ਕੇ ਜਵਾਨ ਤੱਕ ਖੰਘ ਜ਼ੁਕਾਮ ਦੇ ਲਈ ਇਹ ਦਵਾਈ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਆਯੁਰਵੇਦ ਦੇ ਸੰਬੰਧੀ ਹੋਰ ਦਵਾਈਆਂ ਦੀ ਜਾਣਕਾਰੀਆਂ ਨੂੰ ਪਾਉਣ ਦੇ ਲਈ ਤੁਸੀਂ ਜੁੜੇ ਰਹੋ ਹਰ ਜਸ ਆਯੁਰਵੇਦਾ ਦੇ ਨਾਲ।